ਭਾਈ ਸਾਰੀਆਂ ਪਾਰਟੀਆਂ ਇੱਕ ਮੰਚ ਤੇ ਕੱਲ ਇਕੱਠੀਆਂ ਦਿਖਾਈ ਦਿੱਤੀਆਂ ਨੇ। ਮਜੀਠੀਆ ਸਾਹਿਬ ਨੂੰ ਸਿੱਧੂ ਨੇ ਵੀ ਜਿਹੜੀ ਜੱਫੀ ਪਾਈ ਹੈ, ਕਿਵੇਂ ਦੇਖੋ ਇਹ ਪੂਰੀ ਜਿਹੜਾ ਇੱਕ ਮੰਚ ਤੇ ਸਾਰੀ ਪਾਰਟੀਆਂ ਇਕੱਠੀਆਂ? ਦੇਖੋ, ਹਮਦਰਦ ਸਾਹਿਬ ਤੇ ਅਜੀਤ ਅਖਬਾਰ ਪੰਜਾਬ ਦਾ ਸਭ ਤੋਂ ਪੁਰਾਣਾ ਤੇ ਸਭ ਤੋਂ ਇਮਾਨਦਾਰ ਇੱਕ ਅਖਬਾਰ ਤੇ ਇਨਸਾਨ ਮੰਨੇ ਜਾਂਦੇ ਨੇ। ਤੇ ਇੱਕ ਤਰੀਕੇ ਦੇ ਨਾਲ ਜਿਵੇਂ ਇੰਗਲਿਸ਼ 'ਚ ਟ੍ਰਿਬਿਊਨ ਹੁੰਦੀ ਹੈ ਜਿਹੜੀ ਪੰਜਾਬ ਦੀ ਗੱਲ ਕਰਦੀ ਹੈ, ਖੇਤਰੀ ਪੂਰਾ ਪੰਜਾਬ ਪਿੰਡਾਂ ਵਿੱਚ ਅਜੀਤ ਨੂੰ ਪੜ੍ਹ ਕੇ ਅੱਜ ਤਾਈਂ ਆਪਣੀ ਖਬਰਾਂ ਦਾ ਉਹ ਖਬਰ ਲੈਂਦਾ ਸੀਗਾ, ਕਿਉਂਕਿ ਭਰੋਸਾ ਸੀਗਾ ਕਿ ਅਜੀਤ 'ਚ ਜੋ ਛਪਦਾ ਹੈ ਉਹ ਵਿਕਦਾ ਨਹੀਂ ਹੈਗਾ, ਉਹ ਝੂਠ ਨਹੀਂ ਮਾਰਦਾ ਹੈਗਾ। ਲੇਕਿਨ ਕਿਉਂਕਿ ਇਸ ਝੂਠੀ ਸਰਕਾਰ ਨੂੰ ਹਮਦਰਦ ਸਾਹਿਬ ਨੇ ਤੇ ਅਜੀਤ ਨੇ ਆਈਨਾ ਦਿਖਾਉਣ ਦਾ ਕੰਮ ਕੀਤਾ ਤੇ ਫਿਰ ਉਹਨਾਂ ਦੇ ਉੱਤੇ ਇਹੋ ਜਿਹੇ ਝੂਠੇ ਇਲਜ਼ਾਮ ਲਾ ਕੇ ਤੰਗ ਪਰੇਸ਼ਾਨ ਕੀਤਾ ਜਾ ਰਿਹਾ, ਐਡਸ ਰੋਕ ਕੇ ਅਖਬਾਰ ਨੂੰ ਬੰਦ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ, ਜਿੱਥੇ ਕਰੋੜਾਂ ਰੁਪਏ ਦੇ ਨਾਲ ਅੱਜ ਦੂਜੀ ਅਖਬਾਰਾਂ ਨੂੰ ਖਰੀਦਿਆ ਗਿਆ ਹੈ, ਕਿਉਂਕਿ ਇਹ ਵਿਕੇ ਨਹੀਂ, ਇਹਨਾਂ ਦੀ ਐਡਸ ਬੰਦ ਕਰ ਦਿੱਤੀ। ਜਦ ਤਾਂ ਵੀ ਨਹੀਂ ਚੁੱਕੇ ਤੇ ਫਿਰ ਇਹਨਾਂ ਦੇ ਉੱਤੇ ਵਿਜੀਲੈਂਸ ਦੇ ਕੇਸ ਕਰਾ ਦਿੱਤੇ ਗਏ। ਤੇ ਸ਼ਰਮ ਦੀ ਗੱਲ ਹੈ ਕਿ ਜਿੱਥੇ ਮੀਡੀਆ ਇੱਕ ਥੰਮ ਹੁੰਦਾ ਹੈ ਆਜ਼ਾਦੀ ਦਾ, ਅੱਜ ਭਗਵੰਤ ਮਾਨ ਨੇ ਦਿੱਲੀ ਦੀ ਤਰ੍ਹਾਂ ਅੱਜ ਇੱਥੇ ਵੀ ਪੂਰੀ ਡਿਕਟੇਟਰਸ਼ਿਪ ਲਾ ਕੇ ਆਪਦੇ ਪੈਸਿਆਂ ਤੇ ਜ਼ੋਰ ਦੇ ਬਲ 'ਚ ਭੁੱਲੇ ਨਾ ਕਿ ਇਹ ਤਾਕਤ ਆਉਂਦੀ ਜਾਂਦੀ ਰਹਿੰਦੀ ਹੈ, ਅੱਜ ਤੇਰੇ ਕੋਲ ਹੈ, ਜੇ ਤੇਰੇ ਕੋਲ ਨਹੀਂ ਰਹੂਗੀ ਤੇਰਾ ਕੀ ਹਾਲ ਹੋਊਗਾ, ਤੈਨੂੰ ਬਾਹਰ ਵੀ ਨਹੀਂ ਭੱਜਣ ਦੇਣਾ ਕਿਸੇ ਨੇ, ਲੋਕਾਂ ਨੇ ਇੱਥੇ ਖੜਨਾ।